ਮਿਰਚਾਂ ਨਹੀਂ ਖਾ ਸਕਦੀ ਹਾਂ। अस्सलाम वालेकुम, वेलकम है आपका मेरे न्यू व्लॉग में। तो यहाँ सुबह सुबह का टाइम है और मैं यहाँ पर जी सुबह ही रज़ाई गद्दे का खिलारा डाल के बैठ गई हूँ। नाश्ते से फारिग होने के बाद जी मैं ये गद्दा सिलाई करने लगी हूँ। बहुत ज़्यादा फट गया था, काफ़ी दिनों से सोच रही थी आज करूँगी कल करूँगी, बस इसी चक्कर में ना ये काम कुछ ज़्यादा ही बढ़ गया। तो बस जी यहाँ पर मैं अभी इसका कवर उतार के जहाँ जहाँ से ये फट चुका है ना वहाँ से सिलाई लगाऊंगी। ये गद्दे का कवर ना काफ़ी पुराने हो चुके हैं मेरे, मेरी शादी को अभी तकरीबन 20 साल हो चुके हैं और ये कवर भी इतने ही ज़्यादा पुराने हैं। अभी मैं सोच रही हूँ जहाँ जहाँ से ख़राब है ना वहाँ से ठीक कर लूँ और जब नए लूँगी ना तो उसी वक्त कवर बदलूँगी। और गर्मियों के दिनों में तो बिल्कुल भी सिलाई का काम करने को दिल नहीं चाहता। मेरे अभी 2 सूट पड़े हुए हैं सिलाई वाले, पता नहीं वो इस सीज़न में सिलाई होते भी हैं कि नहीं। मशीन मेरी इतनी मज़े की है जैसे ना स्टेज डांसर है ना नरगिस, बिल्कुल भी वैसे ही, नाम भी वैसा और उसका काम भी वैसा। इतनी मज़े की चलती है ना कि कपड़े सिलाई करने बैठ जाओ तो उठने को दिल नहीं करता। यहाँ पर काफ़ी देर से मौसम ख़राब हो रहा था। अच्छा मौसम अभी दूर दूर तक पता होता है कि अच्छा थोड़ा थोड़ा मौसम ख़राब हो रहा है और हमारे गांव की ना लाइट बंद कर देती हैं। लाइट भी बंद हो गई, सोलर वाले पंखे भी चलना बंद हो गए और अभी मैंने ये तरपाल भी खोल दी थी कि हल्की हल्की सी ना हवा आती रहे। और यहाँ पर फूल पौधे भी कुछ मुरझा गए थे, कुछ अभी खेल रहे थे, यहाँ पर मैंने उनको बहुत सारा पानी दिया। ये देखें अभी फुल बादल छाए हुए हैं, बिल्कुल भी बारिश का इम्कान नहीं है, लेकिन हल्की हल्की ना गरज की आवाज़ आ रही है। तो आज ये सोलर पंखा भी बिल्कुल जवाब दे गया, लाइट भी बंद सोलर पंखा भी बंद। अभी इसको सही करवा के लेके आए थे, 2000 रुपया तकरीबन इसके ऊपर लग चुका था। तो पहले तो यहाँ पर मैं बैठी थी, मैंने और आसिम ने यहीं बैठ के खाना खाया और उसके बाद जी बिल्कुल हवा बंद हो गई, पंखे भी बंद हो गए, तो यहाँ बैठना मुश्किल हो गया। यहाँ मुझे थोड़ी सी नींद आई थी, मैंने पंखी झल रही थी खुद के ऊपर, तो ये पंखी जब मेरे मुंह के ऊपर बजी ना तो मेरी आंख खुल गई। तो ये देखें जी यहाँ पर हो रही थी कीड़ियों की चाय पार्टी। तो ये अभी हो रहा था तकरीबन 2:30 बजे का टाइम, बच्चे अभी मेरे सो रहे थे, कुछ और तो काम करने को था नहीं, नींद भी आती थी लेकिन बगैर पंखे के नींद का भी क्या काम। तो मैं जो सुबह मैंने ये गद्दा सिलाई किया था ना ये उठा के लिए कि चले मैं ना इसके अंदर वो जो नगंदे लगाते हैं ना, हम पंजाबी में नगंदे ही बोलते हैं, तो वो लगा लूँ, इसके बाद ही मैं बाकी अपना काम स्टार्ट करूँगी। अच्छा यहाँ पर जब भी काम स्टार्ट करने ही वाली थी तो जो खुदुई होती है ना मोटी, एक तो सुई होती है और खुदुई होती है, वो ही नहीं ख़राब हो गई थी, वो तो बिल्कुल भी उसका नोक नहीं था। फिर मैंने नई मंगवाई और उसके बाद जो गद्दा सिलाई किया इतना ज़्यादा काम नहीं था। अच्छा मेरी ना स्पीड बहुत कम है, बहुत ही मैं आहिस्ता आहिस्ता ये वाला काम करती हूँ, बहुत टाइम लग जाता है मुझे। ये गद्दा भी बहुत पुराना था और इसका जो रूं था ना, जो अंदर इसके रुई होती है, वो भी थोड़ी सख्त हो गई थी, तो मुश्किल हो रहा था मुझसे ना ये काम करना। लेकिन एक ही था, जब मुझे सारी अपनी रज़ाइयाँ और गद्दे नगंदने होते हैं ना तो फिर मैं एक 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 करके ही नगंदती हूँ, बहुत मुझे टाइम लग जाता है, मेरी स्पीड इतनी ज़्यादा नहीं है। तो यहाँ पर ये अभी करूँगी, इसके बाद जितनी देर में ये ख़त्म हुआ उसके बाद मैंने चाय बनाई, फिर सब्ज़ी बनाई और फिर बाकी का घर का काम किया। ਇੱਥੇ ਜੇ ਸਾਰੇ ਬੱਚੇ ਸੌ ਕੇ ਉੱਠ ਗਏ ਸੀ, ਮੈਂ ਤਾਂ ਆਪਣੀ ਚਾਹ ਨਾਲ ਪਹਿਲੀ ਪੀ ਲਈ ਸੀ, ਮੈਂ ਸਮਝਿਆ ਅੱਜ ਬੱਚਿਆਂ ਨੇ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਜਦ ਦੁਬਾਰਾ ਲਾਈਟ ਆਈ ਬੱਚੇ ਤਾਂ ਦੁਬਾਰਾ ਐਸੇ ਸੁੱਤੇ ਨਾ ਹੈ ਕਿ ਜਿੱਦਾਂ ਹੁਣ ਹੀ ਹਲੇ ਸੌਣ ਲੱਗੇ ਹੋਣਗੇ।
ਅੱਛਾ ਅੱਜ ਮੈਂ ਲਈਆਂ ਸੀ ਆਲੂ ਗਾਜਰਾਂ। ਗਾਜਰਾਂ ਦਾ ਕੁਛ ਦਿਨ ਪਹਿਲੇ ਨਾ ਰੰਗ ਇਸ ਤਰ੍ਹਾਂ ਸੀਗਾ ਕਿ ਔਰੇਂਜ ਕਲਰ ਦਾ, ਕਿ ਉਹਨਾਂ ਨੂੰ ਆਪ ਹੀ ਖੂਨ ਦੀ ਨਾ ਡ੍ਰਿਪ ਦੀ ਜ਼ਰੂਰਤ ਸੀਗੀ। ਮੈਂ ਸੋਚਦੀ ਸੀ ਪਤਾ ਨਹੀਂ ਗਾਜਰਾਂ ਕੌਣ ਖਾਂਦਾ ਹੋਏਗਾ, ਪਰ ਸਬਜ਼ੀ ਵਾਲੇ ਕਹਿੰਦੇ ਸੀ ਨਹੀਂ ਭਾਜੀ ਇਹ ਤਾਂ ਨਾ ਸਲਾਦ ਵਾਲੇ ਬਹੁਤ ਸ਼ੌਕ ਨਾਲ ਲੈ ਕੇ ਜਾਂਦੇ ਆ। ਅੱਛਾ ਇੱਥੇ ਮੇਰਾ ਬੇਟਾ ਆ ਗਿਆ ਅਤੇ ਉਹ ਨਾ ਸ਼ਾਪਰ ਲੈ ਕੇ ਨਾ ਉਹ ਬੜਾ ਹੀ ਨਾ ਇਹਨਾਂ ਨੂੰ ਫੈਂਸੀ ਜਿਹੇ ਆਲੂ ਬਣਾਉਣ ਲੱਗਾ। ਮੰਮਾ ਦੇਖ ਕਿਤਨੇ ਪਿਆਰੇ ਲੱਗ ਰਹੇ ਆ ਆਲੂ, ਅਗਰ ਜੇ ਦੁਕਾਨ ਪਰ ਵੇਚੇ ਨਾ ਕਿਤਨੇ ਮਹਿੰਗੇ ਵਿਕੇਗੇ। ਮੈਂ ਕਿਹਾ ਨਹੀਂ ਬੇਟਾ ਜੀ, ਇਹ ਤਾਂ ਗਾਓ ਹੀ ਆ ਅਤੇ ਗਾਓ 'ਚ ਆਲੂ ਆਲੂ ਹੀ ਆ, ਕੋਈ ਮਹਿਮਾਨੇ ਖਸੂਸੀ ਨਹੀਂ ਹੁੰਦੇ। ਅੱਛਾ ਇਹਦੇ ਨਾ ਮੰਮਾ ਇਹਦੀ ਵੀ ਨਾ ਵੀਡੀਓ ਬਣਾ ਦੇ, ਕਿੱਡੇ ਸੋਹਣੇ ਲੱਗਣ ਦੇ ਆਲੂ। ਅਤੇ ਵਾਕਈ ਸ਼ਾਪਰ ਦੇ ਵਿੱਚ ਇੱਦਾਂ ਲੱਗਣ ਦੇ ਅਸੀਂ ਜਿੱਦਾਂ ਨਾ ਸਕਿਨ ਪਾਲਿਸ਼ ਕਰਵਾ ਕੇ ਆਏ ਹੁੰਦੇ ਨਾ, ਆਲੂ ਬੜੇ ਪਿਆਰੇ ਲੱਗਣ ਦੇ ਸੀਗੇ। ਅੱਛਾ ਅਕਸਰ ਹੀ ਬਾਹਰ ਦੇ ਮੁਲਕਾਂ 'ਚ ਦੇਖੋ ਨਾ ਅਤੇ ਉਹ ਪਿਆਜ਼ ਆਲੂ ਫਰੂਟ ਇਸੇ ਤਰ੍ਹਾਂ ਛੋਟੀਆਂ ਛੋਟੀਆਂ ਜਾਲੀ ਵਾਲੀ ਟੋਕਰੀਆਂ ਦੇ ਵਿੱਚ ਉਹਨਾਂ ਨੇ ਰੱਖੇ ਹੁੰਦੇ ਪਈ। ਉਹ ਬਾਹਰ ਦੇ ਮੁਲਕਾਂ 'ਚ ਸਬਜ਼ੀ ਵੀ ਸਬਜ਼ੀ ਲੱਗਦੀ ਹੈ, ਸਾਡੇ ਮੁਲਕਾਂ 'ਚ ਸਬਜ਼ੀ ਵੀ ਇੱਦਾਂ ਆ ਨਾ ਕਿ ਕੋਈ ਕਚਰੇ ਦੀਆਂ ਚੀਜ਼ਾਂ, ਕਿਉਂ ਅਸੀਂ ਜਦੋਂ ਖਾਈਦੀਆਂ ਹੀ ਨਹੀਂ ਤਾਂ ਸਾਨੂੰ ਫਿਰ ਇਹੀ ਚੀਜ਼ ਹੀ ਲੱਗਦੀ ਹੈ ਨਾ ਕਿ ਇਹ ਤਾਂ ਬਿਲਕੁਲ ਹੀ ਬੇਕਾਰ ਚੀਜ਼ਾਂ। ਬਾਹਰ ਦੇ ਮੁਲਕਾਂ 'ਚ ਵੀ ਸਬਜ਼ੀ ਵਾਕਈ ਕੋਈ ਮਹਿਮਾਨੇ ਖਸੂਸੀ ਹੁੰਦੀ ਹੈ, ਸਾਡੇ ਪਾਕਿਸਤਾਨ 'ਚ ਸਬਜ਼ੀ ਜੇ ਅਸੀਂ ਖਾਈਦੀ ਨਹੀਂ ਤਾਂ ਅਸੀਂ ਇਹਨੂੰ ਮਹਿਮਾਨੇ ਖਸੂਸੀ ਵੀ ਨਹੀਂ ਮੰਨੀਦਾ। ਅੱਛਾ ਇੱਥੇ ਨਾ ਮੈਂ ਗਾਜਰਾਂ, ਪਹਿਲੇ ਮੇਰੇ ਕੋਲ ਉਹ ਵਾਲਾ ਸੀ ਨਾ ਛਿੱਲਣ ਵਾਲਾ, ਜਿਹਨੂੰ ਪਤਾ ਨਹੀਂ ਕਿ ਪੀਲ ਆਫ ਜਿਹਦੇ ਨਾਲ ਕਹਿੰਦੇ ਆ ਨਾ ਉਹ ਅੰਗਰੇਜ਼ੀ 'ਚ, ਉਰਦੂ 'ਚ ਪਤਾ ਨਹੀਂ ਕੀ ਕਹਿੰਦੇ ਆ ਉਹਨੂੰ, ਉਹ ਹੈਗਾ ਸੀ। ਪਰ ਇੱਕ ਵਾਰੀ ਮੈਂ ਸਬਜ਼ੀ ਬਣਾਉਂਦਿਆਂ ਨਾ ਉਹ ਮੈਨੂੰ ਸਬਜ਼ੀ ਦੇ ਛਿਲਕਿਆਂ ਦੇ ਨਾਲ ਹੀ ਸ਼ਾਇਦ ਕਿਤੇ ਕੂੜੇ ਚਲਾ ਗਿਆ, ਮੈਨੂੰ ਸਮਝ ਹੀ ਨਹੀਂ ਆਈ ਕਦੋਂ ਗਿਆ ਅਤੇ ਕਿੱਥੇ ਗਿਆ। ਦੁਬਾਰਾ ਫਿਰ ਲੈ ਕੇ ਆਏ, ਦੁਬਾਰਾ ਫਿਰ ਇਹੀ ਹਾਲ ਹੋ ਗਿਆ। ਬਸ ਜੀ ਟਾਈਮ ਜ਼ਿਆਦਾ ਲੱਗ ਗਿਆ ਗਾਜਰਾਂ ਨੂੰ ਛਿੱਲਣ ਦੇ ਉੱਪਰ, ਅਤੇ ਬਸ ਮੈਂ ਇੱਥੇ ਗਾਜਰਾਂ ਛਿੱਲੀਆਂ, ਆਲੂ ਦੀ ਸਬਜ਼ੀ ਬਣਾਈ। ਅੱਜ ਬਹੁਤ ਦੇਰ ਬਾਅਦ ਮੈਂ ਗਾਜਰਾਂ ਦੀ ਸਬਜ਼ੀ ਬਣਾਉਣ ਲੱਗੀ ਸੀ ਅੱਜ। ਅੱਛਾ ਰੋਜ਼ ਹੀ ਹਮਾਰੇ ਗਾਓ ਮੇਂ ਲਾਈਟ ਆਫ ਹੋ ਜਾਤੀ ਹੈ ਤਕਰੀਬਨ 6 ਸੇ ਲੇਕਰ 12 ਵਜੇ ਤੱਕ, ਔਰ ਜਿਤਨੀ ਗਰਮੀ ਪੜ ਰਹੀ ਹੈ ਨਾ ਆਧਾ ਘੰਟਾ ਵੀ ਨਹੀਂ ਲੱਗਦਾ ਹੋਗਾ, ਜਿਤਨੀ ਮੈਨੇ ਬਰਫ਼ ਸੇਵ ਕੀ ਹੋਤੀ ਨਾ ਸਾਰੀ ਪਿਘਲ ਪਿਘਲ ਕੇ ਇਸ ਨੀਚੇ ਵਾਲੀ ਪਲੇਟ 'ਤੇ ਆ ਜਾਤੀ ਹੈ। 3-4 ਦਿਨ ਹੋ ਗਏ ਤੋ ਕੋਲੇ ਤੋਂ ਆਧੇ ਆਧੇ ਬਰਫ਼ ਮੇਂ ਚਲੇ ਗਏ ਥੇ, ਔਰ ਮੁਝੇ ਇਤਨੀ ਮੁਸ਼ਕਿਲ ਹੋ ਰਹੀ ਥੀ ਕਿ ਮੈਨੇ ਨਾ ਆਪਣਾ ਪੁਰਾਣੇ ਵਾਲਾ ਟੋਟਕਾ, ਇਹ ਬਹੁਤ ਮੁਫੀਦ ਟੋਟਕਾ, ਮੈਨੇ ਪਹਿਲੇ ਵੀ ਬਤਾਇਆ ਥਾ ਆਪਕੋ, ਬਹੁਤ ਹੀ ਕਾਰਆਮਦ ਹੈ, ਲੇਕਿਨ ਜਬ ਲਾਈਟ ਆਫ ਹੋ ਜਾਤੀ ਨਾ ਬਹੁਤ ਜ਼ਿਆਦਾ ਦੇਰ ਕੇ ਲੀਏ ਔਰ ਬਰਫ਼ ਪਿਘਲਤੀ ਰਹਿਤੀ ਹੈ ਤੋ ਇਹ ਬਿਲਕੁਲ ਵੀ ਨਕਾਰਾ ਹੋ ਜਾਤਾ ਹੈ। ਆਜ ਵੀ ਲਾਈਟ ਆਫ ਥੀ ਔਰ ਕੋਲੋਂ ਕੋ ਮਾਰ ਮਾਰ ਕੇ ਮੈਨੇ ਉਨਕੋ ਇਤਨਾ ਟੇੜਾ ਮੇੜਾ ਕਰ ਦਿਆ ਥਾ, ਅਭੀ ਮੈਂ ਦਿਖਾਉਂਗੀ ਇੱਕ। ਅੱਛਾ ਉਸਕੇ ਬਾਅਦ ਲਾਈਟ ਆ ਗਈ ਥੀ, ਲੇਕਿਨ ਅਭੀ ਮੈਨੇ ਫਰਿੱਜ ਕੋ ਔਨ ਨਹੀਂ ਕੀਆ ਥਾ, ਸਾਰੀ ਇਸਕੀ ਬਰਫ਼ ਮੈਨੇ ਨਿਕਾਲੀ, ਔਰ ਦੇਖੇ ਜੀ ਆਜ ਮੈਨੇ ਇਸਕੋ ਇਤਨਾ ਪੀਟਾ, ਇਤਨਾ ਪੀਟਾ ਕਿ ਜੇ ਬੇਚਾਰਾ ਇਤਨਾ ਟੇੜਾ ਹੋ ਗਿਆ ਕਿ ਅਭੀ ਜੇ ਸੀਧਾ ਹੋਣੇ ਕਾ ਨਾਮ ਹੀ ਨਹੀਂ ਲੇਤਾ, ਬਸ ਇਸਕੋ ਵੀ ਫਿਰ ਮੈਨੇ ਐਸੀ ਛੋੜ ਦਿਆ। ਔਰ ਬਾਕੀ ਸਾਰੇ ਕੋਲੇ ਮੈਨੇ ਅਭੀ ਭਰ ਕੇ ਰੱਖੇ ਹੈ ਬਰਫ਼ ਕੇ, ਅਗਰ ਦੁਬਾਰਾ ਰੂਟੀਨ ਰਹੀ ਨਾ ਵਹੀ ਬਿਜਲੀ ਬੰਦ ਹੋਣੇਗੀ ਤੋ ਯਹਾਂ ਪਰ ਵਹੀ ਹਾਲ ਹੋ ਜਾਏਗਾ, ਆਧੇ ਆਧੇ ਕੋਲੇ ਹੋ ਗਏ ਥੇ ਬਰਫ਼ ਕੇ ਅੰਦਰ। ਅੱਛਾ ਆਜ ਹਿੰਮਤ ਕਰਕੇ ਨਾ ਮੈਨੇ ਇੱਕ ਸੂਟ ਅਭੀ ਸਲਿੰਗ ਕਰ ਰਹੀ ਹੂੰ, ਖੁਦ ਵੀ ਦੁਆ ਕਰੂੰਗੀ ਔਰ ਆਪ ਲੋਕ ਵੀ ਦੁਆ ਕਰੇ, ਮੇਰੀ ਜਿਤਨੀ ਬਹਿਨੇ ਸੁਣ ਰਹੀ ਹੈ ਨਾ ਉਹ ਵੀ ਦੁਆ ਕਰੇ ਕਿ ਮੈਂ ਜੇ ਆਪਣੇ ਕੱਪੜੇ ਸਿਲਾਈ ਕਰ ਲੂੰ ਇਸ ਸੀਜ਼ਨ ਮੇਂ, ਵਰਨਾ ਅਕਸਰ ਹੀ ਐਸਾ ਹੋਤਾ ਹੈ ਕਿ ਮੈਂ ਅਗਰ ਇੱਕ ਸੀਜ਼ਨ ਮੇਂ ਕੱਪੜੇ ਲੂੰ ਨਾ ਤੋ ਵੋ ਅਗਲੇ ਸੀਜ਼ਨ ਮੇਂ ਸਿਲਾਈ ਕਰਤੀ ਹੂੰ। ਗਰਮੀ ਸਿਲਾਈ ਕਰਨੇ ਕੇ ਲੀਏ ਟਾਈਮ ਹੋਤਾ ਤੋ ਹੈ, ਲੇਕਿਨ ਮਸ਼ੀਨ ਕੇ ਸਾਹਮਣੇ ਬੈਠਨੇ ਕੋ ਦਿਲ ਬਿਲਕੁਲ ਵੀ ਨਹੀਂ ਕਰਤਾ, ਤੋ ਅਭੀ ਇਸਕੋ ਸਲਿੰਗ ਕਰ ਲੂੰਗੀ। ਯੇ ਥੋੜਾ ਸਾ ਬਾਰੀਕ ਥਾ, ਲੇਕਿਨ ਕੱਪੜੇ ਵਾਲਾ ਕਹਿ ਰਹਾ ਥਾ ਨਹੀਂ ਬਾਜੀ ਯੇ ਗਫ ਹੋ ਜਾਏਗਾ ਕੋ ਪਠਾਨ ਥਾ, ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ, ਕਰ ਦਿਆ ਥਾ ਮੈਨੇ। ਔਰ ਆਜ ਵਾਸਫ ਸਾਹਿਬ ਕੇ ਰਕਸ਼ੇ ਕੋ ਮਸਲਾ ਹੋ ਗਿਆ ਥਾ, ਉਸਨੇ ਸਾਰੀ ਚੇਨ ਨਿਕਾਲੀ, ਨਹਾ ਕੇ ਗਿਆ ਔਰ ਫਿਰ ਐਸੇ ਉਸਨੇ ਕੱਪੜੋਂ ਕੇ ਮੱਤ ਮਾਰੀ ਨਾ ਜੇ ਸਾਰਾ ਗੰਦੇ ਹੱਥ ਤੇਲ ਵਾਲੇ ਲਗਾ ਲਗਾ ਕੇ, ਔਰ ਜੇ ਜੀ ਅਭੀ ਉਸਕੀ ਸਫਾਈ ਕਰ ਰਹਾ ਥਾ ਤੋ ਚਾਏ ਵੀ ਹਮਾਰੀ ਬਣ ਗਈ ਥੀ, ਉਹ ਠੰਡੀ ਹੋ ਗਈ ਥੀ, ਲੇਕਿਨ ਇਸ ਬੰਦੇ ਕੇ ਪੁੱਤਰ ਨੇ ਨਾ ਕਿਹਾ ਕਿ ਮੈਂ ਤਾਂ ਆਹ ਜਿਹੜੀ ਚੈਨ ਆ ਨਾ ਇਹ ਸਾਫ਼ ਕਰਕੇ ਇਹਨੂੰ ਨੀਟ 'ਤੇ ਕਲੀਨ ਕਰਕੇ ਫਿਰ ਹੀ ਚਾਹ ਪੀਊਂਗਾ। ਇਹਨੂੰ ਤਾਂ ਜਿਹੜਾ ਨੀਟ ਕਲੀਨ ਕਰ ਲਿਆ ਸੀ ਪਰ ਕੱਪੜਿਆਂ ਦੀ ਐਸੀ ਕਿ ਮੱਤ ਮਾਰੀ ਨਾ ਕਿ ਕੱਪੜੇ ਉਹਨੂੰ ਦੁਬਾਰਾ ਚੇਂਜ ਕਰਨੇ ਪਏ, ਹੱਥਾਂ ਤੋਂ ਵੀ ਤੇਲ ਨਹੀਂ ਉਤਰਿਆ, ਨੱਖਾਂ ਦੇ ਵਿੱਚ ਵੀ ਸਾਰੀ ਗਰੀਸ ਔਇਲ ਲੱਗ ਗਿਆ, ਬਹੁਤ ਮੁਸ਼ਕਿਲ ਹੋਇਆ ਕੱਪੜਿਆਂ ਨੂੰ ਦੁਬਾਰਾ ਸਾਫ਼ ਕਰਨਾ ਅਤੇ ਹੱਥ ਧੋਣਾ।
यहाँ पर जी हमारी चाय बन गई थी और सूट भी मैंने स्लिंग कर दिया था और तार पे डाल दिया था। बहुत प्यारा कलर था लेकिन थोड़ा सा बारीक था, बस मुझे इसी चीज़ की टेंशन हो रही थी। बस यहाँ पर आज मैंने ना इतना को खास वीडियो नहीं बनी, मेरी छोटी सी वीडियो थी, उम्मीद है कि आपको पसंद आएगी। अगर जी आपको मेरे ब्लॉग अच्छे लगे तो लाइक सब्सक्राइब ज़रूर कर दीजिएगा, दुआ में याद रखिएगा और दुआ कीजिएगा ये कपड़ा थोड़ा सा मोटा हो जाए। कल मिलेंगे किसी नए ब्लॉग के साथ, खुदा हाफिज़।